ਹਾਂਜੀ, ਵੀਵੋ ਦੇ ਜਿਹੜੇ ਕੁਛ ਕੁ ਨਵੇਂ ਮਾਡਲ ਨੇ ਉਹਨਾਂ 'ਚ ਆਵਾਜ਼ ਦੀ ਦਿੱਕਤ ਆ ਰਹੀ ਹੈ, ਜਿੱਦਾਂ ਕਿ ਆਪਾਂ ਹੁਣ ਚਲਾ ਰਹੇ ਹਾਂ ਦੇਖੋ ਆਵਾਜ਼ ਵਗੈਰਾ ਫੁੱਲ ਆ, ਹੈ ਨਾ? ਰੀਲਸ ਵਗੈਰਾ 'ਚ ਕੁਛ ਕੁ ਜਗ੍ਹਾ ਤੇ ਆਵਾਜ਼ ਕੰਮ ਕਰਦੀ ਹੈ, ਕੁਛ ਰਿੰਗ 'ਚ, ਹੈ ਨਾ? ਤੇ ਕੱਲ੍ਹ ਵੀ 1-2 ਫੋਨ ਆਏ ਨੇ ਆਪਣੇ ਕੋਲੇ, ਇਹਦਾ ਸੋਲਿਊਸ਼ਨ ਇਹੀ ਆ। ਇਹ ਓਪੋ ਨੇ ਸੋਰੀ ਵੀਵੋ ਨੇ ਨਵੀਂ ਅਪਡੇਟ ਪੁਸ਼ ਕੀਤੀ ਆ, ਹੈ ਨਾ? ਉਹ 'ਚ ਜਾ ਕੇ ਤੁਸੀਂ ਅਪਡੇਟ ਵਗੈਰਾ ਚੈੱਕ ਕਰ ਸਕਦੇ ਹੋ, ਉਹਨੂੰ ਅਪਡੇਟ ਕਰ ਲਓ ਤੇ ਇਹ ਦਿੱਕਤ ਜਿਹੜੀ 100% ਸੋਲਵ ਹੋ ਜੂਗੀ। ਮੈਂ ਤੁਹਾਨੂੰ ਅਪਡੇਟ 'ਚ ਚੈੱਕ ਕਰਾਉਣਾ ਕਿ ਜਿਹੜੀ ਅਪਡੇਟ ਆਈ ਆ ਉਹ 'ਚ ਕੀ ਕੀ ਚੀਜ਼ਾਂ ਫਿਕਸ ਕੀਤੀਆਂ ਗਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਤਾਂ ਆਡੀਓ ਚੈਨਲ ਵਗੈਰਾ, ਹੈ ਨਾ? ਜਿਨ੍ਹਾਂ ਦੇ ਆਡੀਓ ਚੈਨਲ 'ਚ ਦਿੱਕਤ ਆ ਰਹੀ ਆ, ਤੇ ਬਾਕੀ ਗੂਗਲ ਸਿਕਿਉਰਿਟੀ ਵਗੈਰਾ ਅਪਡੇਟ ਕੀਤੀ ਗਈ ਹੈ। ਮੇਲ ਆਡੀਓ ਜਿਹੜੀ ਆਡੀਓ ਦੀ ਦਿੱਕਤ ਆ ਰਹੀ ਹੈ 1-2 ਦਿਨਾਂ 'ਚੋਂ, ਹੈ ਨਾ? ਉਹ ਅਪਡੇਟ ਕੀਤੀ ਗਈ ਹੈ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤੇ ਇਹ ਅਪਡੇਟ ਕਰ ਲਓ, ਜਿਨ੍ਹਾਂ ਨੂੰ ਵੀ ਆਵਾਜ਼ ਵਗੈਰਾ ਦੀ ਦਿੱਕਤ ਆ ਰਹੀ ਹੈ ਉਹ ਸੋਲਵ ਹੋ ਜੂਗੀ।